हाय वे, मैं तुम्हें बताना चाहती हूँ, मुसीबत में कभी घबराना नहीं चाहिए, बल्कि मुसीबत का मुकाबला सही तरह करना चाहिए। कि मैं आपको बताना चाहता हूँ गोरा साहब कि हम आटा मुक कंट्री बन चुका है। मैं बंदी है अल्लाह नहीं है। अस्सलाम वालेकुम जी, मैं बब्बू राणा ते तुसी देख रहे हो मेरा ऑफिशियल यूट्यूब चैनल ते मेरा इंस्टाग्राम ते भी पेज है, उन्होंने भी फॉलो करो। फेसबुक, ट्विटर सारे मैं डिस्क्रिप्शन दे जी देते हैं। ते मेरे नाल ने आज सलमान सनी साहब, मेरे बहुत ही प्यारे दोस्त और मेरे ओल्ड फ्रेंड कह लो, साढ़ा 15-20 साल तो दूसरे ना ताल्लुक, और मैं इन्हों का तारफ तुम करवा कि बहुत अच्छे आर्टिस्ट और थिएटर तो साढ़ा कह लो इन्होंने नाल ताल्लुक है। थिएटर के भी बहुत अच्छे फनकार ने और इन्हों का अंकल सरगम कलियां शो के नाल बड़ा खास रिलेशन इन्हों का। फारूक कैसर साहब के नाल इन्होंने काम किया बड़ा अरसा और माशाल्लाह बड़े टैलेंटेड वॉइस ओवर भी करते हैं मुख्तलिफ पपट्स की। और इन्हों का ताल्लुक रावलपिंडी शहर तो, रावलपिंडी के फनकार बड़े खतरनाक होंगे, खतरनाक तो मुराद के बड़े कम वाले होंगे। सुलमान साहब अस्सलाम वालेकुम। अस्सलाम वालेकुम जी, की हाल जनाब? अलहमदुल्ला, तुसी सुनाओ जी? अलहमदुल्ला करम। तो यह मेरा यूट्यूब चैनल है तो मेरा दिल कर रहा है कि मैं तुम्हारा एक वीडियो करा। माशाल्लाह जी, तो बहुत शुक्रिया, तुसी मैं इस काबिल समझे कि असं तुहाडे माशाल्लाह इस वक्त अगर पाकिस्तान ही देखा जाए तो जो लोग स्ट्रगल करके जीरो तो हीरो बने ने, उन्होंने तुहाडा भी अपना एक नाम है। बस ये तो चक्कर है ही, तुसी सुनाओ कैसे चल रही है लाइफ? लाइफ टीवी और थिएटर तो काफ़ी अच्छा हो गया, थोड़ा जहा आउट हो की वजह? थिएटर तो थोड़ा गैप आ गया कोविड की वजह, उससे पहले तो रेगुलर थिएटर करी दा होना सी और बेस ही साड़ी जी थिएटर हैगी, थिएटर के अलावा अभी रह भी नहीं सकते, कुछ सीखे थिएटर तो सीखे ऐसा ही। तो बस कोविड का जरा गैप आया थोड़ा, फिर तुम पता कि कोविड के एक सब तो वो जो प्रॉब्लम से और जरिया मार्च कि असी जरिया मार्च में किस तरह चलाई, क्योंकि तुम्हें पता कि हर चीज़ बंद हो गई सी। तो फिर सोचा कि जॉब क्यों ना की जाए, कुछ थोड़ा जॉब की तरफ लग गया। अच्छा, शो जो करियाँ से अंकल सरगम की, फारूक कैसर साहब लेजेंड पाकिस्तान के, सानू बचपन से साढ़े बुजुर्गों ने उन्होंने बड़ा महसूस किया उन्होंने कॉमेडी और उन्होंने जिन्हें भी शोज हैं जी। तो फारूक कैसर साहब के नाल तुसी कितना अरसा काम किया? 20 साल मेरा जो अरसा गुजरिया फारूक साहब के नाल। तो उन्होंने कोई उत्थे तुसी एज वॉइस ओवर भी करता सी और लाइव स्किट्स के परफॉर्म करता हुआ फारूक साहब नाल। वॉइस ओवर तुसी केड़े केड़े पर्पस दी कीती जी? वॉइस ओवर मैं रोले दी कीती। रोला? वाह वाह जी। और मासी मुसीबते भी बहुत अच्छे, मासी मुसीबते बहुत हिट करैक्टर सी साढ़े अर्ली डेज जदों असीं बचपन सी उदों मासी मुसीबते अंकल सरगम दे बड़ा वड्डा शो सी, अज वी है लेकिन वो उदों क्या मुकाम था। मासी मुसीबते दी जरा टैम्पो थोड़ी जी वो उदे बैकग्राउंड थोड़ी जी हैगी कि सब तो पहले तो बाबा न्यायी साहब ने, तो पैर न्यायी साहब के बेटे ने, हाँ जी हाँ जी, वो मासी मुसीबते कर रहे सन जी जी। तो बस अपना यह कि फारूक साहब नाल कि बचपन देखी दा होंदा सी और कभी सोची दा सी कि यार इन्हां नाल कदे ऐसा मौका मिलेगा इन्हां दे जेरे सरपस्ती काम करांगे, तो वो अल्लाह ताला ने सुन ली। वाह जी वाह, बड़ी बात। तो वो मैं हैरान होना सा, फिर उन्होंने मैनू होया इस तरह कि असी फारूक साहब ने ना कुछ कट काम करना शुरू कर दिया और एक दिन असं बैठे फारूक साहब के घर से उन्होंने पपेट करी, तो साढ़े बचपन के बड़े रोला हो गया मासी मुसीबते हो अच्छा बोंगा बखीर हाँ ऐसा ही वो मैनू बड़ा होया और मैं ना फारूक साहब की टेबल अपना काम कर रहे थे, मैं ना वो पपेट चुकया तो मासी आवाज कर अच्छा वाह एकदम मुड़े ने वापस मैं कहते ने दोबारा निकालो आवाज, तो मैं दोबारा फिर आवाज कटी तो आवाज ही सरगमी मैं मामा नहीं हूँ, मैं तुझे पता है मेरी उम्र कितनी हो गई है, तू मेरा विवाह क्यों नहीं करवाता? और फारूक साहब ने कहते वेरी गुड, वो बाजी नजमा इन्हों की मिसिज है तो उन्होंने बुलाया कि देखो मासी एक दफा फिर जिंदा हो। वाह वाह ऐसे, और बाकी मेरे भी मैं बड़े अरसे बाद मासी की आवाज सुनी और अगेन प्लीज अगेन और जी मासी की हाल जी तो ठीक है, तू सुना फिर माशाल्लाह फिर पुत्र हां जी मैं अजकल तन्नु देखती हां ते मेरा दिल बहुत खुश होता है, मामा नहीं पहले कितने से तू? हां मासी मैं तन्नु बचपन तो लभ रहा से आज तुसी मिल गए। ओए खबरदार रे मन्नू बचपन तेरी मेरी उम्र फर्क किन्ना है? अच्छा जी हां 19-20 दा फर्क होना है। 19-20 दा नहीं 19-120 दा फर्क लग रहा मासी। खबरदार रे ऐसी गल ना कर दे। और मासी मैं अल्लाह का शुक्र तू सुना अजकल कितने होता है? मैं इतने होना मासी तो कदम चला के तेरे कदम
ਮਾਸੀ ਤੇਰੇ ਕਦਮਾਂ ਚ ਨਾ ਮੈਂ ਮੇਰੇ ਕਦਮਾਂ ਚ ਨਾ ਹੋਈ ਕਿਉਂ ਮੇਰੇ ਕਦਮਾਂ ਚ ਅੱਗੇ ਬੜਾ ਕਰਜ਼ਾ ਹੈਗਾ ਹਾਏ ਮਾਸੀ ਕੀ ਕਹਿਤਾ ਹੀ ਹਾਂ ਹਾਏ ਮੈਂ ਨਾ ਮਾਨੀ ਕੀ ਦੱਸਾਂ ਮਾਸੀ ਮਾਸਨ ਭਾਈ ਕੀ ਬਾਤ ਹੈ ਤਾਂ ਰੋਲੇ ਕੀ ਵੀ ਆਪਨੇ ਵੌਇਸ ਓਵਰ ਕੀ ਜੀ ਰੋਲਾ ਐਕਚੁਅਲੀ ਹੋਇਆ ਹੈ ਕਿ ਉਹ ਮੈਂ ਤਾਂ ਦੱਸਿਆ ਕਿ ਕਾਫੀ ਪਪਿਟ ਵੀ ਜਦੋਂ ਮੇਰੇ ਸਾਹਮਣੇ ਆਏ ਤਾਂ ਮੈਨੂੰ ਆਵਾਜ਼ਾਂ ਰਿਕਾਲ ਨਹੀਂ ਅੱਛਾ ਤੇ ਮੈਂ ਰੋਲਾ ਫਿਰ ਰੋਲੇ ਚੁੱਕਿਆ ਕਹਿੰਦੇ ਸਰ ਫਰਕ ਸਾਹਿਬ ਕਹਿੰਦੇ ਹੋਰ ਕਿਸ ਕਿਸ ਕੀ ਆਵਾਜ਼ ਨਿਕਾਲੋ ਮੈਂ ਕਿਹਾ ਮੈਂ ਰੋਲੇ ਕੀ ਬਵਾ ਸਕਦਾ ਤੋ ਕਹਿੰਦੇ ਜੀ ਕਿ ਨਿਕਾਲੋ ਉਹ ਫਿਰ ਇੱਕ ਐਕਸਾਈਟਮੈਂਟ ਆ ਗਿਆ ਸੀ ਸਾਡਾ ਅੰਕਲ ਸਰਗਮ ਸਿਆਸੀ ਕਲੀਆਂ ਡਾਊਨ ਨਿਊਜ਼ 'ਤੇ ਚੱਲਿਆ ਸੀ ਅੱਛਾ ਅੱਛਾ ਉਹਦੇ ਵਿੱਚ ਸਰਗਮ ਸਾਹਿਬ ਟਾਈਪ ਕਰੇ ਹੁੰਦੇ ਨੇ ਅਤੇ ਮਤਲਬ ਟੂ ਜੀ ਡੀ ਜੀ ਡੀ ਜੀ ਦੇ ਆਗੇ ਰੁਕਦੇ ਹੁੰਦੇ ਉਹ ਛੋਟੇ ਜੀ ਸਰ ਜੀ ਰੋਲਾ ਕਹਿ ਰੋਲਾ ਕਹਿ ਮੈਂ ਡੀ ਜੀ ਦਾ ਮਤਲਬ ਪਤਾ ਨਹੀਂ ਸਰ ਜੀ ਇਸ ਦਾ ਮਤਲਬ ਹੁੰਦਾ ਹੈ ਦਹਿਸ਼ਤਗਰਦ ਤੁਸੀਂ ਉਹਦੀ ਦਹਿਸ਼ਤ ਸਰ ਇਹ ਆਪ ਕਿਆ ਕਰ ਰਹੇ ਹੈ ਮੈਂ ਕਿਹਾ ਯੇ ਵਹੀ ਕਰੋ ਜੋ ਤੁਮੇ ਕਰਨਾ ਚਾਹੀਏ ਤਾਂ ਸਰ ਵੋ ਕਿਆ ਐਸਾ ਕੰਮ ਕਰ ਰਹੇ ਆਪ ਮੈਂ ਕਿਹਾ ਜੀ ਕਿ ਮੈਂ ਅਸਤੀਫਾ ਟਾਈਪ ਕਰ ਰਹਾ ਹੂੰ ਕਹਿੰਦਾ ਅੱਛਾ ਹੋਇਆ ਸਰ ਆਪਨੇ ਅੱਛਾ ਕੰਮ ਕੀਆ ਕਿਉਂਕਿ ਲੋਕੋ ਕੀ ਵੀ ਇਹ ਖਵਾਹਿਸ਼ ਥੀ ਕਿ ਆਪ ਅਸਤੀਫਾ ਦੇ ਦੇ ਬਹੁਤ ਹੋ ਚੁੱਕੀ ਇਸ ਤਰ੍ਹਾਂ ਦਾ ਨੁਸਰਤ ਇਕਬਾਲ ਸਾਹਿਬ ਜਿਹੜੇ ਦਾ ਕਰ ਰਹੇ ਸਨ ਰੋਲੇ ਦਾ ਕਰੈਕਟਰ ਉਹਨਾਂ ਦੀ ਡੈਥ ਹੋ ਗਈ ਅਤੇ ਬਸ ਉਹ ਇੱਕ ਸਿਲਸਿਲਾ ਫਿਰ ਚੱਲਦੇ ਚੱਲਦੇ ਫਿਰ ਸੀ ਬਹੁਤ ਤੁਸੀਂ ਇੰਸਪਾਇਰ ਕੀਤਾ ਮੈਂ ਕਿਤੇ ਹੋਰ ਪਹੁੰਚ ਗਿਆ ਇਸ ਤਰ੍ਹਾਂ ਤੇ ਤੁਸੀਂ ਹੁਣ ਫਿਊਚਰ ਦੇ ਵਿੱਚ ਥੀਏਟਰ ਜਾਂ ਟੀਵੀ ਜੁਆਇਨ ਕਰਨਾ ਚਾਹੋ ਪਹਿਲੇ ਤੇ ਤੁਹਾਡੀ ਜਿਹੜੀ ਮਦਰ ਟੰਗ ਹੈਗੀ ਉਹ ਤੁਸੀਂ ਰਾਵਲਪਿੰਡੀ ਤੋਂ ਹੋ ਜੀ ਲੇਕਿਨ ਤੁਸੀਂ ਕਹਿੰਦੇ ਹੋ ਕਿ ਮੈਂ ਪੰਜਾਬੀ ਜ਼ਿਆਦਾ ਕੰਫਰਟ ਬੋਲਣਾ ਜੀ ਅਤੇ ਪਠਵਾਰੀ ਵੀ ਤੁਹਾਡੀ ਮਤਲਬ ਕਿ ਪਠਵਾਰੀ ਤੁਹਾਡੇ ਬੜੇ ਬੜੇ ਅੱਛੇ ਕਰੈਕਟਰ ਤੁਸੀਂ ਕਿਤੇ ਪਠਵਾਰੀ ਦੇ ਜੀ ਪਠਵਾਰੀ ਫਿਲਮ ਜਦੋਂ ਸਾਡੀਆਂ ਚੱਲ ਰਹੀਆਂ ਸਨ ਅਤੇ ਮੌਕਾ ਮਿਲਿਆ ਕੁਛ ਫਿਲਮਸ ਦੇ ਵਿੱਚ ਪਠਵਾਰੀ ਕਿਰਦਾਰ ਕਰਨ ਦਾ ਉਸ ਤੋਂ ਬਾਅਦ ਇਹ ਕਿ ਕਿਉਂਕਿ ਅਸੀਂ ਤੁਸੀਂ ਜਿਸ ਰੀਜਨ ਵਿੱਚ ਰਹਿ ਰਹੇ ਹੁੰਦੇ ਹੋ ਅਤੇ ਉਸ ਕਲਚਰ ਦੇ ਰੰਗ ਰੰਗੇ ਜਾਂਦੇ ਅਤੇ ਇਹ ਚੀਜ਼ ਲੱਗੀ ਕਿ ਉਹ ਫਿਰ ਪਠਵਾਰੀ ਵੀ ਸਾਨੂੰ ਨਾਲ ਰੱਖਣੀ ਪਈ ਮੇਰਾ ਹੋਰ ਭਾਬੀ ਸੁਣਾਓ ਕੀ ਹਾਲ ਬਸ ਤੁਸੀਂ ਸੁਣਾਓ ਤੁਸੀਂ ਚੰਗੇ ਮੈਂ ਠੀਕ ਹਾਂ ਮੂੰਹ ਸਜਾਇਆ ਨੇ ਕਿਆ ਚੱਕਰ ਚਪੇੜਾ ਖਾ ਗਿਆ ਮੈਂ ਚਪੇੜਾ ਖਾ ਲਿਆ ਅਤੇ ਜਿਸ ਨਾਲ ਪੈਸੇ ਕਿੰਨੇ ਉਹਨਾਂ ਕੋਲ ਦੇਣੇ ਕਿਉਂ ਨਹੀਂ ਉਸ ਪੈਸੇ ਕਿੰਨੇ ਸੀ ਉਹਨਾਂ ਮੇਰੇ ਦੋ ਕੁੱਤੀ 'ਚ ਕਿੰਨੀਆਂ ਅੱਛਾ ਹਾਂਜੀ ਕਿਆ ਬਾਤ ਹੈ ਲੱਗ ਬਸ ਮੈਂ ਮਾੜੇ ਕੋਲ ਆਉਣਾ ਕਦੇ ਮਰੀ ਵੀ ਸੈਰ ਕਰਾਵਾਂ ਸੋਗੀ ਮੜੀ ਬਸ ਆਉਣਾ ਸੋ ਆਓ ਨਾ ਹਾਂ ਬਸ ਸਰ ਆਉਣਾ ਕਿਉਂ ਉਹ ਠੰਡ ਪੂਣੀ ਹਾਂ ਸਹੀ ਗੱਲ ਹੈ ਠੰਡ ਬੜੀ ਹੁੰਦੀ ਤੇ ਭਾਬੀ ਉੱਥੇ ਤੁਸੀਂ ਕਦੇ ਕੀ ਹੋ ਉੱਥੇ ਅਸਾਂ ਬਵੱਲੀਆਂ ਮਾਰਦੇ ਹਾਂ ਹੋਰ ਕਿਆ ਕਰਨਾ ਕੀ ਮਾਰਦੇ ਬਵੱਲੀਆਂ ਬਵੱਲੀਆਂ ਕੀ ਹੁੰਦਾ ਹੈ ਬੰਦਾ ਨਹੀਂ ਆ ਕਿਆ ਆਪਾਂ ਕਰਨਾ ਭਾਜੀ ਅੱਜ ਕੱਲ੍ਹ ਕੰਮ ਲੱਭਣਾ ਪਿਆ ਅੱਛਾ ਅੱਛਾ ਫਿਰ ਆਉਣਾ ਬੰਦਾ ਕਿਆ ਕਰਨਾ ਹੈ ਭਾਜੀ ਕੰਮ ਨਹੀਂ ਮਿਲਿਆ ਜੀ ਤੇ ਬਸ ਉਹ ਜਿਹੜਾ ਕੰਮ ਲੱਭਣੇ ਤੇ ਮਿਲਣੇ ਜਿਹੜਾ ਫਰਕ ਹੈ ਨਾ ਉਸ ਕੀ ਆਪਣੇ ਬਵੱਲੀਆਂ ਮਾਰਨਾ ਉਸ ਕੀ ਆਪਣੇ ਬਵੱਲੀਆਂ ਉਸ ਕੀ ਅਸ਼ਨੇ ਅਸ਼ਨੇ ਕੀ ਆਪਣੇ ਆਪਣੇ ਅਸ਼ਨੇ ਕੀ ਕਹਿੰਦੇ ਨੇ ਅਸ਼ਨੇ ਕਹਿੰਦੇ ਆਣੇ ਵੀ ਓਏ ਅਸ਼ਨੇ ਭੇਜੀ ਵਾਹ ਵਾਹ ਤੁਸੀਂ ਮੇਰੇ ਚੈਨਲ ਤੇ ਅਸ਼ਨੇ ਹਾਂ ਅਸ਼ਨੇ ਪਿਆ ਬਹੁਤ ਸ਼ੁਕਰੀਆ ਅਸ਼ਨੇ ਕੀ ਆਪਣਾ ਅਸ਼ਨੇ ਤੁਸੀਂ ਮੇਰੇ ਚੈਨਲ ਤੇ ਇਹ ਮਾੜੀ ਜੀ ਜ਼ਬਾਨ ਨਾ ਵਿਗਾੜੀ ਛੋੜੋ ਨਹੀਂ ਨਹੀਂ ਤੁਸੀਂ ਮੇਰੇ ਚੈਨਲ ਤੇ ਅਸ਼ਨੇ ਅਸ਼ਨੇ ਪਿਆ ਲੋਕ ਆਏ ਹੋਏ ਆ ਆਏ ਹੋਏ ਅਸ਼ਨੇ ਹੋਏ ਹੋਏ ਹਾਂ ਅਸ਼ਨੇ ਹੋਏ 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 ਹੋਣੀ ਤੇ ਤੁਸੀਂ ਹੁਣ ਮੇਰੇ ਚੈਨਲ ਤੇ ਅਸ਼ਨੇ ਦੇ ਵਿੱਚ ਕੀ ਹੁਣ ਕੋਈ ਗਾਣਾ ਕਸ਼ਨੇ ਜਾਂ ਕੀ ਅਸ਼ਨੇ ਮੈਂ ਜਦੋਂ ਨਿਕਲ ਅਸਾਂ ਉਸ ਨੂੰ ਵਾਕਿਆ ਸੁਣਾਵਾਂ ਅਸਾਂ ਨੇ ਮੱਲੇ ਜਾਂ ਲਿਖੇ ਹੁੰਦੇ ਨੇ ਵਾਕਿਆ ਅੱਛੇ ਨਹੀਂ ਹੁੰਦੇ ਨਹੀਂ ਇਹ ਚੰਗਾ ਹੈ ਅੱਛਾ ਠੀਕ ਉਹ ਬਚ ਬਚਾ ਕੇ ਕੀਤਾ ਨਾ ਵਾਕਿਆ ਠੀਕ ਉਹ ਹੋਣਾ ਐਸਾ ਜੀ ਕਿ ਅਸਾਂ ਨੇ ਪਿੰਡੀ ਨਾ ਹੋਣਾ ਸੀ ਵਿਆਹ ਕਿਸੇ ਦਾ ਨਾ ਅੱਛਾ ਤੇ ਤੁਹਾਨੂੰ ਪਤਾ ਹੈ ਫਨਕਾਰ ਤੇ ਬਾਈ ਬੋਨ ਹੋਣਾ ਹਾਂ ਉਸ ਲਈ ਗਾਣਾ ਬੜਾ ਮਸ਼ਹੂਰ ਹੈ ਮੁਬਾਰਕ ਅੱਜ ਕਦੇ ਰਾਤ ਆਈ ਹੈ ਸੁਹਾਣੀ ਸ਼ਾਦ ਮਾਨੀ ਨੂੰ ਤੇ ਉਹ ਸਾਨਾ ਪੂਰਾ ਉਸ ਨੱਚਣੇ ਟੱਪਣੇ ਗਾਣੇ ਕਦੇ ਇੱਧਰ ਜਾਣੇ ਕਦੇ ਉੱਧਰ ਜਾਣੇ ਲੋਕ ਆਉਣੇ ਆ ਰਹੇ ਨਿੱਕੇ ਨਿੱਕੇ ਮੁੰਡੇ ਕਿੰਨਾ ਡਾਂਸ ਕਰਨੇ ਮੈਂ ਕਿਹਾ ਸਰ ਡਾਂਸ ਹੀ ਕਰ ਸਕਦੇ ਗਾਣਾ ਵੀ ਗਾਈ ਸਕਦੇ ਹਾਂ ਉਹਨਾਂ ਕਹਿੰਦੇ ਕੋਈ ਗਾਣਾ ਸਾਹਿਬ ਮੈਂ ਕਿਹਾ ਮਰੀ ਨੀ ਮੈਂ ਸੈਰ ਕਰਾਂ ਮਾਇਆ ਕਾਰਾਂ ਤੇ ਵਾਹ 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 ਮਰੀ ਨੀ ਮੈਂ ਸੈਰ ਕਰਾਂ ਤੇ ਪਟਵਾਰੀ ਗਾਣੇ ਆ ਅੱਛਾ ਜ਼ਰਾ ਗੌਰ ਨਾਲ ਸੁਣਾਓ ਨਹੀਂ ਮੈਂ ਇਤਨਾ ਹੀ ਆਣਾ ਮਰੀ ਨੀ ਮੈਂ ਸੈਰ ਕਰਾਂ ਮਾਇਆ ਨੀਆਂ ਕਾਰਾਂ ਤੇ ਮਾਇਆ ਨੀਆਂ ਕਾਰਾਂ ਯਾਨੀ ਕਿ ਮਰੀ ਦੀਆਂ ਸੈਰਾਂ ਕਰਾਂ ਹਾਂ ਮਾਇਆ ਨੀ ਕਾਰਾਂ ਆਪਣੇ ਦੋਸਤ ਦੀ ਗੱਡੀ ਤੇ ਹਾਂ ਯਾਨੀ ਕਿ ਪੱਲੇ ਉਹਨੇ ਹਾਂ ਉਹ ਇੱਕ ਹੋਰ ਗਾਣਾ ਸਾ ਵੇ ਬੰਦੀਏ ਅੱਲਾ ਨੀਏ ਉਹ ਬੰਦੀਏ ਅੱਲਾ ਨੀਏ ਮਾਰਾ ਜਿਗੜਾ ਨਾ ਤੜਫਾ ਉਹ ਥੋੜੀ ਜਿਹੀ ਰਹੀ ਗਈ ਆ ਉਹ ਥੋੜੀ ਜਿਹੀ ਰਹੀ ਗਈ ਆ ਜ਼ਰਾ ਹੱਸ ਕੇ ਤੋੜ ਦਿਵਾ ਲੇਕਿਨ ਇੱਕ ਸ਼ਖਸੀਅਤ ਹੁੰਦੀ ਹੈ ਕੋਈ ਤੁਹਾਨੂੰ ਅੱਛਾ ਲੱਗ ਜਾਵੇ ਤੁਸੀਂ ਕਿਸੇ ਨੂੰ ਅੱਛੇ ਲੱਗ ਜਾਓ ਤਬੀਅਤ ਮਿਲ ਜਾਵੇ ਤੇ ਮੇਰੇ ਬੜੇ ਅੱਛੇ ਦੋਸਤ ਨੇ ਇਸ ਵੀਡੀਓ ਦਾ ਮਕਸਦ ਵੀ ਇਹ ਸੀ ਕਿ ਜਿਹੜਾ ਸਾਡੇ ਛੁਪਿਆ ਟੈਲੈਂਟ ਸਾਡੇ ਕੋਲ ਮੌਜੂਦ ਹੈ ਉਹ ਕਿਸੇ ਪਾਸੇ ਲੱਗਣਾ ਚਾਹੀਦਾ ਤੇ ਮੈਂ ਤੁਹਾਨੂੰ ਕੀ ਆਖਣਾ ਚਾਹਣਾ ਕਿ ਉਸ ਪਠਵਾਰੀ ਜਾ ਹਾਂ ਪਠਵਾਰੀ ਜਾ ਨਾ ਪਰ ਇਹ ਆਖਣਾ ਚਾਹਣਾ ਕਿ ਰੌਂਚੀ ਆ ਬੱਬੂ ਸਾਹਿਬ ਦਾ ਚੈਨਲ ਜਿਹੜਾ ਮਾਜ਼ਰ ਜਾਣਾ ਹੈ ਇਸ ਦਾ ਨਾਮ ਸਮੀਨ ਨੇ ਦੱਸਿਆ ਬੱਬੂ ਰਾਣਾ ਆਫੀਸ਼ੀਅਲ ਹਾਂਜੀ ਬੱਬੂ ਰਾਣਾ ਆਫੀਸ਼ੀਅਲ ਜਿਹੜਾ ਚੈਨਲ ਤੁਹਾਨੂੰ ਤੱਕਣੇ ਪਿਓ ਇਸ ਕੀ ਸਬਸਕ੍ਰਾਈਬ ਕਰੋ ਤੇ ਨਾਲੇ ਲਾਈਕ ਵੀ ਕਰੋ ਸ਼ੇਅਰ ਵੀ ਕਰੋ ਤਾਂ ਕਿ ਦੁਨੀਆ ਤੱਕ ਇਹਨਾਂ ਦਾ ਟੈਲੈਂਟ ਪਹੁੰਚਣਾ ਚਾਹੀਦਾ ਹਾਂਜੀ ਹਾਂਜੀ ਐਸਾ ਹੀ ਦੁਨੀਆ ਕੀ ਪਤਾ ਲੱਗੇ ਕਿ ਬੱਬੂ ਰਾਣਾ ਔਰ ਵੈਸੇ ਤਾਂ ਪਤਾ ਹੀ ਹੈ ਕਿ ਬੜੇ ਜ਼ਬਰਦਸਤ ਛੁਪੇ ਰੁਸਤਮ ਸੇ ਲੇਕਿਨ ਹੁਣ ਸਾਹਮਣੇ ਆਈ ਹੈ
ਤੇ ਹੁਣ ਤੁਸਾਂ ਕੀ ਗੁਜ਼ਾਰਿਸ਼ ਹੈ ਕਿ ਸਬਸਕ੍ਰਾਈਬ ਕਰੋ ਚਿਕੋ ਬਲਕੇ ਸਬਸਕ੍ਰਾਈਬ ਚਿਕੋ ਸਬਸਕ੍ਰਾਈਬ ਤੇ ਛਿਕਣਾ ਹੈ ਤੇ ਅਸੀਂ ਇਹਨਾਂ ਨੂੰ ਵੀ ਛਿਕਣਾ ਹੈ ਇਨਸ਼ਾਅੱਲਾ ਨਾ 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 ਇਹਨਾਂ ਕਿਆ ਛਿਕਣੇ ਤੋਂ ਮਰਾਦ ਤੁਹਾਨੂੰ ਲੈ ਕੇ ਜਾਣਾ ਟੀਵੀ ਤੇ ਅੱਛਾ ਚਲੋ ਜੀ ਬੂ ਮਿਹਰਬਾਨੀ ਫਿਰ ਇਨਸ਼ਾਅੱਲਾ ਤੇ ਮਾਸੀ ਹੋਰ ਸੁਣਾ ਵੇ ਮਮਾ ਨਹੀਂ ਵੇ ਕੀ ਕਰਨਾ ਫਿਰ ਮਾਸੀ ਪਟਵਾਰੀ ਹੋਵੇ ਤੇ ਫਿਰ ਕੀ ਮਾਸੀ ਅਗਰ ਪਟਵਾਰੀ ਅੱਛਾ ਆਈਡੀਆ ਮਾਸੀ ਅਗਰ ਪਟਵਾਰੀ ਹੋਵੇ ਤੇ ਕੀ ਵੇ ਪੁੱਤਰਾ ਮੋੜਿਆ ਮੈਂ ਤੂੰ ਕੀ ਕਹਦਾ ਸਾਂ ਹੁਣ ਤਾਂ ਸੁਣਾ ਵੇ ਮੈਂ ਤੂੰ ਕੀ ਕਹਦਾ ਸਾਂ ਇਸ ਮਰੀ ਪਹੁੰਚੀ ਪਹੁੰਚੀ ਗਈਆਂ ਹਰ ਬੰਦਾ ਮੀ ਆਖਣਾ ਮਾਸੀ ਬੁੱਢੀ ਹੋ ਗਈ ਵੇ ਮੈਂ ਆਖਣਾ ਚਾਹੀ ਵੇ ਮਾਸੀ ਤੁਹਾਡੀ ਮਾਂ ਵੇ ਮਾਸੀ ਤੁਹਾਡੀ ਚਾਚੀ ਵੇ ਮਾਸੀ ਤੁਹਾਡੀ ਫੁੱਪੀ ਵੇ ਮਾਸੀ ਤੇਰੀ ਖਾਲਾ ਇਸ ਤੋਂ ਬਾਅਦ ਆਖਣਾ ਸੀ ਸਰਗਮ ਇਸ ਕੀ ਆਖਣੇ ਗਰਮ ਮਸਾਲਾ ਵਾਹ ਵਾਹ ਥੈਂਕ ਯੂ ਬਹੁਤ ਸ਼ੁਕਰੀਆ ਅੱਲਾਹ ਹਾਫਿਜ਼।